ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ। ਹੁਣ ਟਾਈਮ ਹੋ ਚੁੱਕਿਆ ਜੀ 2:30 ਵਜੇ ਦਾ। ਸੋ ਹਰਫ ਦੇ ਪਾਪਾ ਹਰਫ ਨੂੰ ਲੈਣ ਗਏ ਆ। ਸਕੂਲ ਤੋਂ ਛੁੱਟੀ ਹੋ ਗਈ ਹੈ ਹਰਫ ਨੂੰ, ਤੇ ਹਰਫ ਨੂੰ ਅਸੀਂ ਸਰਪ੍ਰਾਈਜ਼ ਸ਼ਾਪਿੰਗ ਕਰਾ ਕੇ ਲੈ ਕੇ ਜਾਣੀ ਹੈ। ਹਾਂ, ਹਰਫ ਨੂੰ ਅਸੀਂ ਦੱਸਿਆ ਨਹੀਂ ਸੀ ਸੁਬਾਹ, ਤੇ ਹੁਣ ਉਹਨੂੰ ਘਰੇ ਆ ਕੇ ਪਤਾ ਲੱਗੂਗਾ ਵੀ ਜਿਹੜਾ ਅਸੀਂ ਉਹਨੂੰ ਸ਼ਾਪਿੰਗ ਕਰਾਉਣ ਵਾਸਤੇ ਲੈ ਕੇ ਜਾਣਾ। ਦੇਖੋ ਜੀ, ਧੁੱਪੇ ਆ ਗਏ ਆਪਾਂ ਬਾਹਰ, ਤੇ ਸਾਰੇ ਬੱਚੇ ਬਾਹਰ ਵਿੱਚ ਦੀ ਲੰਘੀ ਜਾਂਦੇ ਆ। ਸੋ ਛੁੱਟੀ ਹੋ ਗਈ ਹੈ ਸਾਰੇ ਬੱਚਿਆਂ ਨੂੰ ਸਕੂਲ ਤੋਂ, ਤੇ ਦੇਖਦੇ ਹਾਂ ਹਰਫ ਨੂੰ ਵੀ ਆਪਾਂ ਆਉਂਦਾ ਹੋਊਗਾ। ਹਰਫ ਜਾਂਦੇ ਹਾਂ ਅੰਦਰ, ਆਪਾਂ ਮਾੜਾ ਜਿਹਾ ਚਾਹ ਦੇਖ ਲਈਏ। ਚਾਹ ਧਰੀ ਹੈਗੀ ਗੈਸ 'ਤੇ, ਸੋ ਚਾਹ ਦੇਖਦੇ ਹਾਂ। ਚਾਹ ਉਬਲੀ ਜਾਂਦੀ ਆ, ਚਾਹ ਉਬਾਲ ਕੇ ਰੱਖ ਲਈ ਹੈ, ਤੇ ਹਰਫ ਆਉਣ ਵਾਲਾ ਬਸ। ਤੇ ਫਿਰ ਹਰਫ ਨੂੰ ਰੋਟੀ ਪਾਣੀ ਖਵਾ ਕੇ ਸੁਬਾਹ ਆਲੂ ਵਾਲੇ ਪਰੌਂਠੇ ਬਣਾਏ ਸੀ। ਹਰਫ ਆਲੂ ਵਾਲੇ ਪਰੌਂਠੇ ਖਾਊਗਾ, ਕਿਉਂਕਿ ਮੈਂ ਤਾਂ ਇੱਕ ਪਰੌਂਠਾ ਰੱਖਦੀ, ਤੇ ਮੈਂ ਹਰਫ ਦਾ ਇੱਕ ਪਰੌਂਠਾ ਰੱਖਿਆ ਹੀ ਸੀਗਾ, ਕਿਉਂਕਿ ਮੈਨੂੰ ਪਤਾ ਸੀਗਾ ਵੀ ਹਰਫ ਹੈ ਜਿਹੜਾ ਆ ਕੇ ਪਰੌਂਠਾ ਭਾਲਦਾ, ਜਦੋਂ ਉਹਨੂੰ ਪਤਾ ਲੱਗ ਜੇ ਨਾ ਵੀ ਅੱਜ ਆਲੂ ਵਾਲੇ ਪਰੌਂਠੇ ਬਣਾਏ ਸੀ, ਫਿਰ ਕਹਿ ਦਿੰਦਾ ਮੰਮਾ ਮੇਰਾ ਪਰੌਂਠਾ। ਤੇ ਮੈਂ ਫਿਰ 1-2 ਪਰੌਂਠੇ ਵੱਧ ਬਣਾ ਕੇ ਸੁਬਾਹ ਡੱਬੇ 'ਚ ਰੱਖ ਦਿੰਦੀ ਹਾਂ, ਗਰਮ ਰੋਟੀ ਵਾਲੇ ਡੱਬੇ 'ਚ। ਤੇ ਹੁਣ ਮੈਨੂੰ ਗਰਮ ਕਰਕੇ ਜਿਹੜਾ, ਤੇ ਚਾਹ ਨਾਲ ਖਾ ਲੂਗਾ। ਚਾਹ ਬਣਾਤੀ ਮੈਂ, 2:30 ਵੱਜ ਚੁੱਕੇ ਨੇ। ਸੋ ਆਪਾਂ ਸ਼ਹਿਰ ਚੱਲਾਂਗੇ। ਹਰਫ ਨੂੰ ਨਹੀਂ ਪਤਾ ਆਪਾਂ ਸ਼ਹਿਰ ਜਾਣਾ। ਅੱਜ ਤੁਹਾਨੂੰ ਦਿਖਾਉਂਦੇ ਆ ਵੀ ਹਰਫ ਸਕੂਲੋਂ ਕੋਟ ਲਾ ਕੇ ਆਪਦਾ ਬੈਗ 'ਚ ਪਾ ਦਿੰਦਾ। ਮੰਮਾ ਮੈਨੂੰ ਗਰਮੀ ਲੱਗਦੀ ਸੀ, ਠੰਡ 'ਚ ਵੀ ਕਹਿੰਦਾ ਮੰਮਾ ਮੈਨੂੰ ਗਰਮੀ ਲੱਗਦੀ ਸੀ। ਕਈ ਵਾਰ ਮੈਡਮ ਕੀ ਕਰਦੇ ਆ, ਟੀਚਰ ਵੀ ਉਹਨੂੰ ਧੁੱਪੇ ਬਿਠਾ ਦਿੰਦੇ, ਧੁੱਪ ਨਿਕਲੇ ਹੁੰਦੀ ਆ, ਖਾਣਾ ਹੁੰਦਾ ਗਾ ਜਿਹੜਾ ਲੰਚ ਟਾਈਮ ਹੁੰਦਾ ਬੱਚਿਆਂ ਨੂੰ, ਉਦੋਂ ਧੁੱਪੇ ਬਿਠਾ ਦਿੰਦੇ ਆ ਬਾਹਰ। ਤੇ ਕੋਟ ਲਾ ਕੇ ਆਪਦਾ ਆਈ ਕਾਰਡ ਲਾ ਕੇ ਬੈਗ 'ਚ ਪਾ ਲੈਣਾ। ਬੈਗ ਨੂੰ ਵਿਚਾਰੇ ਦੀ ਬਸ ਪੁੱਛੋ ਨਾ, ਬੈਗ ਦੀ ਹਾਲਤ ਬਹੁਤ ਹੋ ਚੁੱਕੀ ਹੈ, ਕਿਉਂਕਿ ਬੈਗ ਉਹਦਾ ਬਿਲਕੁਲ ਟੁੱਟਣਾ ਹੋ ਚੁੱਕਿਆ। ਉਹਦੇ ਵਿੱਚ ਇੰਨਾ ਸਮਾਨ ਪਾ ਲੈਂਦਾ, ਪਾਣੀ ਵਾਲੀ ਬੋਟਲ, ਟਿਫਨ, ਸਾਰਾ ਕੁਛ ਉਹਦੇ ਵਿੱਚ ਹੀ ਪਾ ਕੇ ਬੈਗ ਦੇ ਲੈ ਆਉਂਦਾ। ਤੇ ਵੈਸੇ ਕਿਵੇਂ ਹੀ ਆ, ਪਰ ਜਿੰਨਾ ਟਾਈਮ ਉਹ ਸਕੂਲ ਜਾਂਦਾ ਸਾਡਾ ਜੀਅ ਨਹੀਂ ਲੱਗਦਾ ਘਰੇ ਹਰਫ ਬਿਨਾਂ। ਬਿਲਕੁਲ ਵੀ ਐਵੇਂ ਹੋ ਜਾਂਦਾ ਵੀ ਛੇਤੀ ਮਤਲਬ ਕਦੋਂ ਕੁ ਛੁੱਟੀ ਹੋ ਗਈ ਘਰੇ ਆਊਗਾ, ਕਿਉਂਕਿ ਬੱਚੇ ਬਿਨਾਂ ਘਰ ਐਵੇਂ ਜੇ ਲੱਗਦਾ ਹੈ ਨਾ। ਸਾਰਾ ਦਿਨ ਵਧੀਆ ਪਿੱਛੇ ਭਜਾਈ ਫਿਰਦਾ, ਸਾਰਾ ਦਿਨ ਮਸਤੀ ਕਰੀ ਜਾਂਦਾ ਘਰੇ। ਸੋ ਥੋੜ੍ਹਾ ਟਾਈਮ ਜਦੋਂ ਪਾਪਾ ਨਾਲ ਇਕੱਲਾ ਵੀ ਕਈ ਵਾਰ ਕੰਮ ਧੰਦੇ ਬਾਹਰ ਜਾ ਵੜੇ, ਤਾਂ ਵੀ ਮੇਰਾ ਇਕੱਲੀ ਦਾ ਜੀਅ ਨਹੀਂ ਲੱਗਦਾ ਹੁੰਦਾ ਘਰੇ ਹਰਫ ਬਿਨਾਂ। ਤੇ ਦੇਖੋ ਜੀ, ਬਾਹਰ ਹਵਾ ਬਹੁਤ ਵਗੀ ਜਾਂਦੀ, ਮੌਸਮ ਦਾ ਵੀ ਪਤਾ ਨਹੀਂ ਲੱਗਦਾ, ਮੌਸਮ ਬਹੁਤ ਚੇਂਜ ਹੋ ਗਿਆ। ਹਵਾ ਵਗੀ ਜਾਂਦੀ ਹੈ ਠੰਡੀ ਠੰਡੀ। ਸੋ ਟੋਪੀ ਬਿਨਾਂ ਬਿਲਕੁਲ ਵੀ ਬਾਹਰ ਨਹੀਂ ਮੈਥੋਂ ਤਾਂ ਬੈਠਿਆ ਜਾਂਦਾ। ਤੇ ਧੁੱਪ ਤਾਂ ਨਿਕਲੀ ਪਈ ਹੈ, ਪਰ ਜਿਹੜੀ ਹਵਾ ਗਈ, ਹਵਾ ਖਰਾਬ ਕਰਦੀ ਹੈ, ਸਿਰ 'ਚ ਵੱਜਦੀ, ਫਿਰ ਸਿਰ ਉੱਠ ਖੜ੍ਹਦਾ, ਸਿਰ ਦੁਖਣ ਲੱਗ ਜਾਂਦਾ ਹਵਾ ਨਾਲ, ਹੈ ਨਾ। ਤੇ ਚਲੋ ਫਿਰ ਆਪਾਂ ਚਾਹ ਚੂ ਪੀਂਦੇ ਹਾਂ। ਪਾਣੀ ਗਰਮ ਕਰਤਾ ਹਰਫ ਨੂੰ ਨਹਾਉਣ ਵਾਸਤੇ, ਤੇ ਫਿਰ ਆਪਾਂ ਬੈਗ ਵਿਚਾਰਾ ਐਡਾ ਕੀਤਾ। ਕੀ ਕੁਛ ਪਾਇਆ ਬੈਗ 'ਚ? ਕੋਟ ਪਾਇਆ ਹੈ। ਬੈਗ 'ਚ ਕੀ ਪਾਇਆ? ਹਰਫ ਆ ਚੁੱਕਿਆ ਘਰੇ, ਤੇ ਇਹਦੇ ਕੱਪੜੇ ਚੇਂਜ ਕਰਕੇ ਇਹਨੂੰ ਨਵਾ ਕੇ ਹਰਫ ਸ਼ਹਿਰ ਚੱਲ ਗਏ ਹੈ। ਤੇ ਫਿਰ ਕੀ ਲੈਣਾ ਸ਼ਹਿਰੋਂ ਤੂੰ? ਹੈਪੀ ਬਰਥਡੇ ਦਾ ਸਮਾਨ? ਬਰਥਡੇ ਦਾ ਸਮਾਨ ਨਹੀਂ ਯਾਰ, ਅੱਜ ਨਹੀਂ ਲੈ ਕੇ ਆਉਂਦੇ। ਅੱਜ ਲੈਣਾ ਹੈ, ਅੱਜ ਲੈਣਾ ਜਾਣਾ? ਚੱਲ ਠੀਕ ਆ, ਫਿਰ ਨਹਾ ਲਾ ਚੰਗਾ। ਚਲੋ ਚੱਲਦੇ ਆ ਫਿਰ, ਚੇਂਜ ਕਰ ਲਈਏ। ਫਿਰ ਮੈਂ ਦੱਸ ਹੀ ਦੇਣਾ, ਜਿਹੜਾ ਹਰਫ ਦਾ ਹੈਪੀ ਬਰਥਡੇ ਆ ਰਿਹਾ ਹੈ 8 ਫਰਵਰੀ ਨੂੰ, ਹਰਫ ਦਾ ਹੈਪੀ ਬਰਥਡੇ ਆ। ਸੋ ਸਾਨੂੰ ਵੀ ਹਰਫ ਨੇ ਹੈਪੀ ਬਰਥਡੇ ਕਹਿ ਕੇ, ਇਕੱਲਾ ਬਰਥਡੇ ਕਹਿੰਦੇ ਆਪਾਂ, ਹੈਪੀ ਬਰਥਡੇ ਕਹਿਣ ਲਾਤਾ। ਜਿਹੜਾ ਕੇਕ ਹੈ ਜਾਂ ਪੇਸਟਰੀ, ਹਰਫ ਉਹਨੂੰ ਵੀ ਹੈਪੀ ਬਰਥਡੇ ਕਹਿੰਦਾ। ਫਿਰ ਅਸੀਂ ਮਤਲਬ ਬਹੁਤ ਅਸੀਂ ਇਸ ਤਰ੍ਹਾਂ ਹੀ ਕਹਿੰਦੇ ਰਹਿੰਦੇ ਹਾਂ ਵੀ ਹੈਪੀ ਬਰਥਡੇ ਖਾ ਲਾ ਜਾਂ ਹਰਫ ਹੈਪੀ ਬਰਥਡੇ ਖਾਣਾ। ਸੋ ਸਾਡੇ ਵੀ ਜ਼ੁਬਾਨ 'ਤੇ ਉਹੀ ਸ਼ਬਦ ਹੀ ਚੜ੍ਹ ਜਾਂਦੇ, ਜਿਹੜੇ ਸ਼ਬਦ ਸਾਰਾ ਦਿਨ ਬੱਚਾ ਬੋਲਦਾ ਰਹਿੰਦਾ ਨਾ, ਆਪਾਂ ਨੂੰ ਵੀ ਉਹੀ ਸ਼ਬਦਾਂ ਦੀ ਆਦਤ ਹੀ ਪੈ ਜਾਂਦੀ ਆ, ਹੈ ਨਾ। ਤੇ ਹਰਫ ਦੀ ਬਹੁਤ ਲੰਬੀ ਲਿਸਟ ਹੈ ਜੀ ਆਪਦੇ ਬਰਥਡੇ ਨੂੰ ਲੈ ਕੇ ਪਲੈਨਿੰਗ। ਮੰਮਾ ਮੈਨੂੰ ਆਹ ਚਾਹੀਦੀ ਆ, ਮੰਮਾ ਮੈਨੂੰ ਆਹ ਚੀਜ਼ ਚਾਹੀਦੀ ਆ। ਹੁਣ 3:15 ਹੋ ਗਏ, ਤੇ ਮੈਂ ਨੀਰਾ ਪਾਤਾ ਪਸ਼ੂਆਂ ਨੂੰ। ਤੇ ਫਿਰ ਹਰਫ ਨੂੰ ਸਕੂਲੋਂ ਜਿਹੜੀ ਛੁੱਟੀ ਸੀਗੀ 2:30 ਵਜੇ ਹੋਈ ਆ, ਤੇ ਹੁਣ ਹਰਫ ਬੈਠਾ ਗੱਡੀ 'ਚ, ਗੱਡੀ ਹੋਈ ਪਈ ਸਟਾਰਟ, ਤੇ ਮੈਂ ਵੀ ਬਸ ਜਾਂਦੀ ਹਾਂ। ਤੇ ਹਰਫ ਨੂੰ ਅੱਜ ਜਿਹੜੀ ਮੈਂ ਇਕੱਲੀ ਸ਼ੋਪਿੰਗ ਕਰਕੇ ਲਿਆਉਣੀ ਹੈ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਕੀ ਕੁਛ ਮੈਂ ਸ਼ੋਪਿੰਗ ਹਰਫ ਨੂੰ ਕਰਾਉਣੀ ਹੈ, ਕੀ ਕੁਛ ਉਹਨੂੰ ਦਿਵਾਉਣੀ ਹੈ, ਤੇ ਕੀ ਉਹਦੀਆਂ ਡਿਮਾਂਡਾਂ ਨੇ। ਦੇਖੋ ਤੁਸੀਂ, ਬਹੁਤ ਜ਼ਿਆਦਾ ਮੇਰੀ ਜੇਬ ਖਾਲੀ ਹੋਣ ਵਾਲੀ ਅੱਜ, ਮੇਰੀ ਵੀ ਤੇ ਹਰਫ ਦੇ ਪਾਪਾ ਦੀ ਵੀ। ਅਸੀਂ ਅੱਧੋ ਅੱਧ ਦੋਨਾਂ ਦੀ ਜੇਬ ਖਾਲੀ ਹੋਊਗੀ। ਸੋ ਚਲੋ ਕੋਈ ਗੱਲ ਨਹੀਂ ਜੀ, ਬੱਚੇ ਦਾ ਸਾਲ ਬਾਅਦ ਬਰਥਡੇ ਆ, ਤੇ ਬੱਚੇ ਲਈ ਆਪਾਂ ਫਿਰਦੇ ਹਾਂ, ਹੈ ਨਾ। ਜੇ ਬੱਚੇ ਦੀਆਂ ਖੁਸ਼ੀਆਂ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਮੈਂ ਹਰਫ ਲਈ ਕੁਛ ਕਰਦੇ, ਜਾਂ ਹਰਫ ਦੇ ਪਾਪਾ ਹਰਫ ਲਈ ਅਸੀਂ ਕੁਛ ਕਰਦੇ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਹਰ ਇੱਕ ਪੇਰੈਂਟਸ ਲਈ ਆਪਣੇ ਬੱਚੇ ਬਹੁਤ ਅਹਿਮੀਅਤ ਰੱਖਦੇ ਹੁੰਦੇ ਲਾਈਫ 'ਚ। ਆਪਾਂ ਸਾਰੇ ਆਪਣੇ ਬੱਚਿਆਂ ਲਈ ਸੋਚ ਕੇ ਰੱਖਦੇ ਹੁੰਦੇ ਹਾਂ। ਸੋ ਸਾਲ ਬਾਅਦ ਬੱਚੇ ਦਾ ਬਰਥਡੇ ਆਉਂਦਾ, ਕਿਹੜਾ ਬੱਚੇ ਨੇ ਰੋਜ਼ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਮੰਗਣੀਆਂ ਹੁੰਦੀਆਂ। ਤੇ ਆਓ ਜੀ ਫਿਰ ਹਰਫ ਦੀਆਂ ਡਿਮਾਂਡਾਂ ਪੂਰੀਆਂ ਕਰਨ ਚੱਲੀਏ ਸ਼ਹਿਰ, ਤੇ ਤੁਸੀਂ ਵੀ ਸਾਡੇ ਨਾਲ ਚੱਲੋ।
ਹਰਫ ਦੇਖ ਓਏ ਕਿਹੜੀ ਲੈਣੀ ਆ। ਕਿਹੜੀ ਲੈਣੀ ਆ? ਹਰਫ ਨੂੰ ਸਮਝ ਹੀ ਨਹੀਂ ਆਉਂਦੀ ਇੰਨੀਆਂ ਸਾਈਕਲੀਆਂ ਚ ਦੇਖ ਕੇ। एक कार खड़ी है बोतल मुझे पानी वाली चलाने का आप सही है सहज है सीट नीचे हो जाए ਇਹ ਕੀ ਚੀਜ਼ ਹੈ भैया? बोतल पानी वाली वाटर बोतल ਅੱਛਾ ਬੋਟਲ ਹੋਲਡਰ ਹੈ। होल्डर भी है बॉटल भी ਉਹੀ ਖੇਡ ਲੱਗ ਜਾਂਦੇ ਵਿੱਚ ਜਵਾਕ। खेड़ के लग जाते हैं ਹੋਰ। पानी वाली बोतल आ गई ਅੱਛਾ ਉਹ ਜਵਾਕ ਵੀ ਮਤਲਬ ਆਏ ਤਾਂ ਲਈ ਲੈਂਦੇ ਸਾਈਕਲ ਵੀ ਹਾਂ ਇਹਦੇ ਬੋਤਲ ਲੱਗੀ ਜਵਾਕਾਂ ਲਾਲਚ ਹੋ ਜਾਂਦਾ। हर केड़ी है आ मड़ी बाहर कड्डो नहीं आ साइकिल ਇਹਨੂੰ ਦੇਖਾ ਹੀ ਦੇਖੀ ਬਿਠਾ ਕੇ ਆ ਵਾਲੀ ਆ ਤਾਂ ਵੱਡੇ ਆ ਇੱਧਰ ਦਾ ਨਾ ਸਾਈਕਲ। ਇਧਰ ਹੱਥ ਉੱਪਰ ਲੈ ਰੱਖਦਾ और नहीं हो जाएगी ऊपर बैठा ਬੈਠ ਕੇ ਥੱਲੇ ਪੈਰ ਲੱਗਦੇ ਆ ਨਾ ਨਹੀਂ ਲੱਗਦੇ। पैडल पे है वो साइड में लगेंगे ਸਭ ਸਾਈਡ ਤੇ ਲੱਗ ਜਾਣਗੇ। हाँ फिर ये आराम से चलाएंगे कोई दिक्कत नहीं आएगी। ਕੀ ਪ੍ਰਾਈਸ ਹੈ ਇਹਦਾ? स्टार्ट है वीर जी 3500 ये वाली 3500 की है ਤੇ ये 6500 की है ये 5500 की है 4500 की है बिल्कुल हल्की लेंगे 2000-2500 की आएगी। ਨਹੀਂ ਉਹ ਤਾਂ ਇਹਨੇ ਪਹਿਲਾਂ ਘਰੇ ਤੋੜਤੀ ਭਈਆ ਅਸੀਂ ਲੈ ਕੇ ਦੇਤੀ ਵੱਡੀ ਪਹਿਲਾਂ ਇਹਨੂੰ ਫਿਰ ਇਹ ਤੋੜਤੀ। ਪੇਮੈਂਟ ਆ ਗਈ हाँ साइड मॉडल के सर ਹਾਂ ਕੋਈ ਵੀ ਵੱਡੀ ਤੂੰ ਆਹ ਵਾਲਾ ਸਾਈਜ਼ ਕੱਢੇ ਆ ਕੱਢੇ ਹੋਣਗੇ यही साइज है कि हम साइकिल साइकिल तो आपको इतनी बड़ी 1000 रुपये की मिल जाएगी। ਕੋਈ ਸੌਕਰ ਨਹੀਂ ਕੱਪਾ ਨਹੀਂ ਇਹਦੇ ਐਂਟੀ ਬੈਂਟੀ ਲੋਕ ਸਾਈਕਲ ਲਈ ਜਾਂਦਾ ਪਾਪਾ। ਹੋ ਜਾਂਦਾ ਪਾਪਾ ਹਰ ਪਾਪੇ ਨੂੰ ਚਕਾਤੀ ਸਾਈਕਲ ਹੀ ਹੈ ਨਾ ਪਾਪਾ ਲੈ ਕੇ ਜਾਊਗਾ ਉੱਥੋਂ ਤੱਕ ਹੈ ਨਾ ਚਲੋ ਯਾ ਆਪਾਂ ਮੌਜਾਂ ਨਾਲ ਤੁਰ ਕੇ ਚੱਲਦੇ ਹਾਂ। ਅੱਜ ਵੀ ਲਓ ਜੀ ਹਰਪਣੇ ਵਾਲੀ ਸਾਈਕਲ ਹੀ ਪਿੱਛੇ ਰੱਖ ਲਈ ਸੀਟ ਤੇ ਹੁਣ ਹਰਪ ਦਾ ਹੋਰ ਜਿਹੜਾ ਸਮਾਨ ਲੈਣਾ ਉਹ ਵੀ ਲੈਣਾ ਹੈ ਨਾ ਹਰਪ ਹੋਰ ਵੀ ਲੈਣਾ ਕੁਛ। ਪੈਸੇ ਬਹੁਤ ਲੱਗ ਗਏ ਪਤਾ ਹੁਣ ਰਹਿਣ ਦੇ ਹੋਰ ਸਮਾਨ ਕੀ ਲੈਣਾ ਹੋਰ ਹੁਣ ਰਹਿਣ ਦੇ ਇੰਨੇ ਪੈਸੇ ਲਵਾਤੇ ਹੈ ਲੈਣਾ ਹੋਰ ਉਹ ਪਿੱਛੇ ਸਾਈਕਲ ਦੀ ਅੱਜ ਹਰਪ ਰੋਟੀ ਨਹੀਂ ਖਾਂਦਾ ਮੈਨੂੰ ਲੱਗਦਾ ਹੈ ਨਾ ਚਾਚਾ ਚ ਕਿ ਖਾਵੇਗਾ ਖਾਊਗਾ। ਦੇਖੋ ਜੀ ਹਰਪ ਗੱਡੀ 'ਚ ਵੀ ਨਹੀਂ ਟਿਕਦਾ। ਹਰਪ ਦੇ ਪਾਪਾ ਥੋੜਾ ਜਿਹਾ ਸਮਾਨ ਲੈਣ ਗਏ ਸੀ ਬਾਹਰ ਸ਼ਾਪ ਤੇ ਹਰਪ ਦੇਖੋ ਪਿੱਛੇ ਸਾਈਕਲ ਹੀ ਪਈ ਆ ਕਿਵੇਂ ਪੰਗੇ ਲਈ ਜਾਂਦਾ ਹੁਣੇ ਘਰ ਤੱਕ ਮਸਾਂ ਹੀ ਪਹੁੰਚੂਗਾ ਬਸ। ਆ ਜਿਹੜਾ ਬੱਸ ਚੱਲਦਾ ਇੱਥੇ ਹੀ ਚਲਾ ਲੈ ਸਾਈਕਲ ਹੀ ਤੇ ਕਹਿੰਦਾ ਮੰਮਾ ਸਾਰੇ ਕਾਗਜ਼ ਲਾਉਣੇ ਆ। ਮੈਂ ਕਿਹਾ ਪੁੱਤ ਖਰਾਬ ਹੋ ਜੂ ਅਜੇ ਨਹੀਂ ਲਾਉਣੇ। ਸੋ ਇਸ ਤੋਂ ਪਹਿਲਾਂ ਵੀ ਇਹਦੇ ਕੋਲ ਇੱਕ ਗੱਡੀ ਸੀਗੀ ਜੀ ਉਹ ਵੀ ਇਹਨੇ ਤੋੜਤੀ ਉਹਦਾ ਸਟੀਅਰਿੰਗ ਸਟੂਰਿੰਗ ਸਾਰਾ ਕੁਝ ਤੋੜਤਾ ਸੀ ਤੇ ਬੈਟਰੀਆਂ 2 ਵਾਰੀ ਸੀ ਧਰਾਤੀਆਂ ਸੀ ਉਹ ਖਰਾਬ ਕਰਤੀਆਂ ਸੀ। ਫਿਰ ਉਹਨਾਂ ਨੂੰ ਵੀਰੇ ਨੂੰ ਪੁੱਛਿਆ ਕਿਉਂਕਿ ਅਸੀਂ ਉਹਨਾਂ ਦੀ ਸ਼ਾਪ ਤੇ ਲੈਤੇ ਸੀ ਪਹਿਲਾਂ ਵੀ ਇਹਦੀਆਂ ਸਾਈਕਲੀਆਂ 2-3 ਇਹਨੇ ਸਾਈਕਲੀਆਂ ਪਹਿਲਾਂ ਤੋੜਤੀਆਂ ਇੱਕ ਘਰੇ ਲਈ ਫਿਰਦਾ ਤੇ ਫਿਰ ਕੀ ਉਹ ਕਹਿੰਦੇ ਗੱਡੀ ਅਸੀਂ ਠੀਕ ਕਰ ਦਿਆਂਗੇ ਵੀ ਸਾਰਾ ਕੁਝ ਜਿਹੜਾ ਟੁੱਟਿਆ ਉਹਦੇ ਵਿੱਚੋਂ ਅਸੀਂ ਪਾ ਦਿਆਂਗੇ ਦੁਬਾਰੇ। ਤੇ ਸਾਈਕਲੀ ਘਰੇ ਇੱਕ ਇਹਨੂੰ ਪਹਿਲਾਂ ਲਿਆਤੀ ਸੀ ਅਸੀਂ ਉਹ ਥੋੜੀ ਜੀ ਮਤਲਬ ਠੀਕ ਠਾਕ ਜੀ ਸੀਗੀ ਛੇਤੀ ਤੋੜਤੀ ਇਹਨੇ ਛੇਤੀ ਉਹਦੀ ਮੁਰੰਮਤ ਕਰਤੀ ਵਿਚਾਰੀ ਦੀ। ਤੇ ਹੁਣ ਦੇਖੋ ਹਰਪ ਨਾ ਇਹ ਟੁੱਟ ਜੂ ਇਹਨਾਂ ਪੰਗੇ ਲਾਏ ਇਹਦੇ ਨਾਲ ਘਰੇ ਜਾ ਕੇ ਚਲਾਉਣੀ ਹੈ ਠੀਕ ਹੈ। ਹਾਂ ਘਰੇ ਜਾ ਕੇ ਝੂਟੇ ਲਊਗਾ।